ਹੁਣ ਯਾਰ ਹਜ਼ਰਤ ਅਬਦੁੱਲਾ ਕੋਲ ਬੈਠੇ ਹਾਫਿਜ਼ ਮੁਹੰਮਦ ਇਸ਼ਫਾਕ ਸਾਹਿਬ ਯਾਰ ਬੈਠੇ ਹਜ਼ਰਤ ਅਬਦੁੱਲਾ ਕੋਲ ਤੇ ਪੁੱਛਣ ਲੱਗੇ ਯਾਰ ਅਬਦੁੱਲਾ ਤੁਹਾਡੀ ਕੀ ਤਮੰਨਾ ਹੈ ਕੀ ਸਲਾਹ ਹੈ ਸ਼ਾਦੀ ਦੀ ਤੇ ਆਪ ਮੁਸਕਰਾ ਕੇ ਫਰਮਾਨ ਲੱਗੇ ਮੇਰੇ ਯਾਰੋ ਮੇਰਾ ਤੇ ਵਿਆਹ ਹੋ ਗਿਆ ਹੈ ਮੇਰੀ ਤੇ ਸ਼ਾਦੀ ਹੋ ਗਈ ਆ ਉਹਨਾਂ ਆਖਿਆ ਜੀ ਕਿਵੇਂ ਆਪਨੇ ਫਰਮਾਇਆ ਅੱਜ ਕੁਝ ਰਾਤਾਂ ਗੁਜ਼ਰ ਗਈਆਂ ਨੇ ਇੱਕ ਰਾਤ ਐਸੀ ਆਈ ਮੈਂ ਲੇਟਿਆ ਸਾਂ ਮੇਰੀ ਅੱਖ ਲੱਗੀ ਇੱਕ ਸੋਹਣੇ ਚਿਹਰੇ ਵਾਲਾ ਨਰਗਸੀ ਨੈਣਾ ਵਾਲਾ ਕੱਦ ਆਵਰ ਸ਼ਖਸੀਅਤ ਚਿਹਰਾ ਇੰਜ ਸੀ ਜਿਵੇਂ ਚੌਦਵੀਂ ਦਾ ਚੰਨ ਪਿਆ ਚਮਕਦਾ ਏ ਚਿਹਰਾ ਇੰਜ ਸੀ ਜਿਵੇਂ ਚੌਦਵੀਂ ਦਾ ਜਿਵੇਂ ਚੌਦਵੀਂ ਦਾ ਚੰਨ ਪਿਆ ਚਮਕਦਾ ਹੈ ਕਹਿੰਦੇ ਨੇ ਮੇਰੇ ਕੋਲ ਆ ਗਏ ਤੇ ਮੈਨੂੰ ਆ ਕੇ ਫਰਮਾਉਂਦੇ ਨੇ ਅਬਦੁੱਲਾ ਪੁੱਤਰ ਜ਼ਰਾ ਧਿਆਨ ਉਤਾਨੂੰ ਚੁੱਕ ਫਰਮਾਉਂਦੇ ਨੇ ਜਦੋਂ ਮੈਂ ਧਿਆਨ ਉਤਾਨੂੰ ਚੁੱਕਿਆ ਤੇ ਆਸਮਾਨਾਂ ਤੇ ਅਰਸ਼ਾਂ ਤੇ ਇੱਕ ਨਾਮ ਲਿਖਿਆ ਸੀ ਫਰਮਾਇਆ ਪੁੱਤਰਾ ਇਹ ਨਾਂ ਪੜ੍ਹ ਇਹ ਨਾਂ ਕੀ ਹੈ ਫਰਮਾਉਂਦੇ ਨੇ ਮੈਂ ਪੜ੍ਹਿਆ ਤੇ ਨਾਂ ਲਿਖਿਆ ਸੀ ਆਮਿਨਾ ਬਿੰਤੇ ਵਾਹਬ ਆਮਿਨਾ ਬਿੰਤੇ ਵਾਹਬ ਮੈਂ ਪੁੱਛਿਆ ਬਜ਼ੁਰਗੋ ਇਹ ਨਾਂ ਕੀ ਦੇ ਆਪਨੇ ਫਰਮਾਇਆ ਬੇਟਾ ਇਹਨੂੰ ਅੱਛੀ ਤਰ੍ਹਾਂ ਸਿਆਣ ਲੈ ਇਹਦੇ ਨਾਲ ਤੇਰਾ ਨਿਕਾਹ ਹੋਣ ਵਾਲਾ ਹੈ ਇਹਨੂੰ ਅੱਛੀ ਤਰ੍ਹਾਂ ਸਿਆਣ ਲੈ ਇਹਦੇ ਨਾਲ ਤੇਰਾ ਦੂਸਰੀ ਰਵਾਇਤ ਦੇ ਮੁਤਾਬਕ ਇਹ ਵੇ ਕਿ ਆਪਨੇ ਫਰਮਾਇਆ ਬੇਟਾ ਤੇਰਾ ਤੇ ਆਮਿਨਾ ਦਾ ਨਿਕਾਹ ਅਰਸ਼ਾਂ ਤੇ ਹੋ ਚੁੱਕਿਆ ਹੈ ਮੇਰੇ ਆਕਾ ਦੇ ਗੁਲਾਮੋ ਜ਼ਰਾ ਤਵੱਜੋ ਕਰਿਆ ਜੇ ਜਾਮਿਆ ਮਸਜਿਦ ਨੂਰੀ ਜਾਮਨ ਸ਼ਰੀਫ ਦੇ ਅੰਦਰ ਬੈਠ ਕੇ ਹਜ਼ੂਰ ਦੇ ਮਾਪਿਆਂ ਦਾ ਜ਼ਿਕਰ ਕਰ ਰਹੇ ਹਾਂ ਤੇ ਸੁਣ ਰਹੇ ਹਾਂ ਮੇਰੇ ਆਕਾ ਦੇ ਦੀਵਾਨਿਓ ਹਜ਼ਰਤ ਸੈਯਦਨਾ ਅਬਦੁੱਲਾ ਹਜ਼ੂਰ ਦੇ ਵਾਲਦੇ ਗਿਰਾਮੀ ਨੇ ਫਰਮਾਇਆ ਰਾਤ ਨੂੰ ਸੁੱਤਾ ਸਾਂ ਜਦੋਂ ਜ਼ਿਆਰਤ ਹੋਈ ਨਾ ਤੇ ਜਦੋਂ ਉਹਨਾਂ ਦੱਸਿਆ ਤੇ ਮੈਂ ਆਖਿਆ ਸਰਕਾਰ ਇਹ ਤੇ ਗੱਲ ਮੈਂ ਸਮਝ ਲਈ ਏ ਪਰ ਮੈਨੂੰ ਆਉਣ ਵਾਲੇ ਹੋ ਦੱਸੋ ਤੁਸੀਂ ਕੌਣ ਹੋ ਤੁਸੀਂ ਕੌਣ ਹੋ ਫਰਮਾਇਆ ਬੇਟਾ ਮੇਰਾ ਨਾਂ ਇਬਰਾਹੀਮ ਅਲੈਹਿਸਲਾਮ ਏ ਮੈਂ ਤੇਰਾ ਜੱਦੇ ਅਮਜਦ ਹਾਂ ਤੇ ਮੈਂ ਦੱਸਣ ਆਇਆ ਖੁਸ਼ਖਬਰੀ ਦੇਣ ਆਇਆ ਬੇਟਾ ਤੇਰਾ ਨਿਕਾਹ ਆਮਿਨਾ ਬਿੰਤੇ ਵਾਹਬ ਨਾਲ ਹੋ ਰਿਹਾ ਹੈ ਇਹ ਸੌਣ ਦਾ ਵੀ ਰੰਗ ਹੈ ਨਾ ਕੋਈ ਸਮੇਂ ਤੇ ਸੁੱਤਿਆਂ ਕੋਈ ਕਿਸੇ ਪਾਸੇ ਕੋਈ ਕਿਸੇ ਪਾਸੇ ਅਗਰ ਕੋਈ ਕਨੈਕਟਰੀ ਕਰਦਾ ਗੱਡੀਆਂ ਤੇ ਉਹਨੇ ਸੁੱਤਿਆਂ ਪਿਆਂ ਵੀ ਆਵਾਜ਼ਾਂ ਉਹ ਹੀ ਦੇਣੀਆਂ ਤੇ ਅਗਰ ਕੋਈ ਕ੍ਰਿਕਟ ਖੇਡਣ ਵਾਲਾ ਹੈ ਤੇ ਉਹਨੇ ਸੁੱਤਿਆਂ ਪਿਆਂ ਵੀ ਆਖਣਾ ਚੌਕਾ ਮਾਰ ਛੱਕਾ ਮਾਰ ਹੋਏ ਹੈ ਤੇ ਜਿਹੜਾ ਉਹਦੇ ਕੁਰਬ ਵਿੱਚ ਰਹਿਣ ਵਾਲਾ ਹੈ ਫਿਰ ਉਹਨੂੰ ਸੁੱਤਿਆਂ ਵੀ ਉਹਦਾ ਕੁਰਬ ਹੀ ਮਿਲਣਾ ਆਰਫਾਂ ਦੇ ਸੁਲਤਾਨ ਫਰਮਾਉਂਦੇ ਨੇ ਇੱਕ ਜਾਗਣ ਇੱਕ ਜਾਗ ਨਾ ਜਾਣਣ ਇੱਕ ਜਾ ਸੁੱਤੇ ਇੱਕ ਸੁੱਤਿਆਂ ਜਾ ਵਾਸਲ ਹੋਏ ਇੱਕ ਜਾਗਦਿਆਂ ਮੁੱਠੇ ਪੁੱਠੇ ਉਪਰ ਮੈਂ ਕੁਰਬਾਨ
तो मेरा कामिल बाहू जिन्ना खूह प्रेम दे जुते फरमाया मेरे यारो मैनू ते पहले ही सारियां खुशखबरियां मिल गई ने हुण मेरे आका दे गुलामो जदों यारां सुनिया यार आए आप दे वालदे मुहतरम कुल हजरत सैयदना अब्दुल मुतलब कुल आखन लगे बाबा जी असा ए खबर लेके आए हाँ ते बाबा जी ए नाराजी होए आपने उन्होंने दस दस दिनार पहला कहे सन कि तुहानू दस दस दिनार दियांगा ते दस दस दिनार दिते दस दस नाल होर दिते नाल खजूरां दितियां ते नाले उन्हां खजियां खादियां ते नाले आखन लगे बाबा जी हजरत अब्दुल्ला ने सानू ऐ पैगाम दिता जे ते बाबा जी खुशी खुशी नाल उठे हजरत वाहब दे हजूर दे नाना जान दे दरवाजे ते तशरीफ लै गए जदों दरवाजे ते दस्तक दिती ते वाहब बा आए ते वेखिया खुश हो गए आखन लगे हुजूर किते तुसी किते असी असी माड़े आ हुजूर तुसी काबे दे मतवली हो मक्के दे चौधरी हो मक्के दे सरदार हो हुजूर तुहाडा साडे घर आउणा मुबारक हुजूर किवें तशरीफ लै आए हो आपने मुसाफा लिया बगल गीर होए अंदर जाके कमरे विच बैठे आपस च राजो न्याज दियां गल्लां शुरू हो गईयां हजरत अब्दुल मुतलब तेरे ते मेरे करीम दे दादा जान फरमांदे ने वाहब मैं तेरा सवाली बन के आया मैं तेरे बुए ते तेरी धी दे रिश्ते दा सवाली बन के आया मैनू बेटे वास्ते आमिना दा रिश्ता दे दियो अगो वाहब दा अंदाज वेखो बाबा जी असी गरीबां माड़े हां माड़ा ते नहीं सी पर हुजूर दे नाने दसिया लोगो तियां दे के आकड़ी दा नहीं तियां दे के माड़े बन के सुला सफाई नल गुजारा कर ली दे तेरे ते मेरे करीम दे दादा जान फरमाया माड़े हां बाबा जी अब्दुल मुतलब फरमाया ए वाहब इथे माड़े तगड़े दी गल नहीं असल गल एवे अरब दे अंदर मेरे पुत्र अब्दुल्ला जिया किसे दा पुत्र नहीं तेरी बेटी आमना वर्गी कायनात विच बेटी किसे दी नहीं जरा तवज्जो करी क्योंकि अब्दुल्ला दा माना अल्लाह दा बंदा है आमिना दे चार हरफ ने आमिना दे चार हरफ ने आमिना दे चार हरफ ने आशको आमिना अलफ अलफ तो मुराद अल्लाह वाली दूसरा हरफ मीम मीम तो मुराद मुहम्मद वाली अलफ तो मुराद अल्लाह वाली मीम तो मतलब मुहम्मद वाली नून तो मुराद नूर वाली ते हा तो मुराद हिदायत वाली मेरे आका दे गुलामो फिर आमिना दे माने विचार आमिना दा मतलब अमान वाली अमानत वाली ईमान वाली ते अमीना किसे दी अमीने मेरे आका दे दीवानियो हजरत सैयदना अब्दुल्ला वास्ते हजरत वाहब ने जदों बेटी आमिना दा रिश्ता दे दिता ते नाले पुछया अब्दुल मुतलब जी दसो तुहानू मेरे घर दा राह किन्ने दसिया है तुहानू मेरे घर वल किन्ने टोरिया किन्ने घल्लिया दीवानियो इंशाअल्लाह अज़ीज़
ਇਹ ਸਾਰੇ ਜੁਮੇ ਤਸਲਸਲ ਨਾਲ ਇਸ ਤਰ੍ਹਾਂ ਹੀ ਅੱਗੇ ਹੀ ਗੱਲ ਚੱਲਦੀ ਜਾਏਗੀ। ਮੈਂ ਅਰਜ਼ ਕਰ ਰਿਹਾ ਸਾਂ, ਫਰਮਾਇਆ ਅਰਜ਼ ਕੀਤਾ ਹਜ਼ੂਰ ਤੁਹਾਨੂੰ ਕਿੰਨੇ ਭੇਜਿਆ ਹੈ? ਤੇ ਸਰਕਾਰ ਦੇ ਦਾਦਾ ਜਾਨ ਫਰਮਾਨ ਲੱਗੇ, ਵਾਹਬ ਮੈਨੂੰ ਹਜ਼ਰਤ ਇਬਰਾਹੀਮ ਅਲੈਹਿਸ ਸਲਾਮ ਨੇ ਕੱਲਿਆ, ਮੈਨੂੰ ਹਜ਼ਰਤ ਇਬਰਾਹੀਮ ਅਲੈਹਿਸ ਸਲਾਮ ਨੇ ਭੇਜਿਆ। ਅੱਗੋਂ ਵਾਹਬ ਵੀ ਮੁਸਕਰਾ ਕੇ ਕਹਿਣ ਲੱਗੇ, ਹਜ਼ੂਰ ਸਿਰਫ ਤੁਹਾਨੂੰ ਹੀ ਨਹੀਂ ਕੱਲਿਆ, ਇੱਕ ਹਫ਼ਤਾ ਹੋਇਆ। ਕਿੰਨਾ? ਇੱਕ ਹਫ਼ਤਾ ਹੋਇਆ ਤੇ ਮੈਨੂੰ ਵੀ ਇਬਰਾਹੀਮ ਅਲੈਹਿਸ ਸਲਾਮ ਦੀ ਜ਼ਿਆਰਤ ਹੋਈ ਏ ਤੇ ਮੇਰੇ ਨਾਲ ਮੁਲਾਕਾਤ ਕਰਕੇ ਫਰਮਾਇਆ ਨੇ, ਵਾਹਬ ਆਮਿਨਾ ਦਾ ਨਿਕਾਹ ਅਬਦੁੱਲਾ ਨਾਲ ਹੋਣਾ ਤੇ ਅਬਦੁਲ ਮੁਤਲਬ ਆਵੇ ਤੇ ਖਾਲੀ ਨਾ ਮੋੜੀ, ਇਹ ਉਤੋਂ ਰਿਸ਼ਤੇ ਤੈਅ ਹੋ ਚੁੱਕੇ ਨੇ। ਜ਼ਰਾ ਤਵੱਜੋ ਤੇ ਕਰੀ, ਅਰਸਲਾ ਰਸੂਲਹੂ, ਫਰਮਾਇਆ ਅਸਾਂ ਭੇਜਿਆ ਆਪਣੇ ਰਸੂਲ ਨੂੰ। ਹੁਣ ਭੇਜਣ ਦਾ ਅੰਦਾਜ਼ ਵੇਖ ਕਿਵੇਂ ਭੇਜਿਆ। ਫਰਮਾਇਆ ਮੈਨੂੰ ਵੀ ਇਬਰਾਹੀਮ ਅਲੈਹਿਸ ਸਲਾਮ ਇੱਕ ਹਫ਼ਤਾ ਪਹਿਲੇ ਕਹਿ ਗਏ ਨੇ। ਹੁਣ ਸਾਹਬੋ ਰਿਸ਼ਤਾ ਤੈਅ ਹੋ ਗਿਆ, ਤਾਰੀਖ ਤੈਅ ਹੋ ਗਈ। ਜ਼ਰਾ ਤਵੱਜੋ ਕਰੀ, ਆ ਜੇ ਹਜ਼ਰਤ ਅਬਦੁਲ ਮੁਤਲਬ ਦਾ ਬੇਟਾ ਹਸੀਨੋ ਜਮੀਲ ਪੁੱਤਰ ਹਜ਼ਰਤ ਅਬਦੁੱਲਾ ਨੌਜਵਾਨ ਜਦੋਂ ਟੁੱਕੇ ਵਾਹਬ ਵੱਲੇ, ਮੇਰੇ ਆਕਾ ਦੇ ਗੁਲਾਮੋ ਅਕਦ ਹੋ ਗਿਆ, ਅਕਦ ਹੋਇਆ ਜਦੋਂ ਜੋੜੀ ਵਾਹਬ ਦੇ ਘਰੋਂ ਟੁਰੀ। ਅੱਲਾ ਫਰਮਾਇਆ ਅਰਸ਼ੀਓ ਫਰਿਸ਼ਤਿਓ ਜੀ ਮੌਲਾ, ਫਰਮਾਇਆ ਵੇਖੋ ਇਹ ਜੋੜੀ ਕਿੱਡੀ ਸੋਹਣੀ ਲੱਗਦੀ ਏ, ਇਹ ਉਹ ਜੋੜਾ ਏ ਜਿਹੜਾ ਕਾਇਨਾਤ ਦੇ ਵਸੀਲੇ ਦਾ ਸਵਾਬ ਬਣ ਰਿਹਾ ਜੇ, ਇਹ ਉਹ ਜੋੜਾ ਏ ਜਿਹਨਾਂ ਨੂੰ ਐਸਾ ਪੁੱਤਰ ਅਤਾ ਕਰਾਂਗਾ ਜਿਹੜਾ ਕਾਇਨਾਤ ਦੇ ਪਲਣ ਦਾ, ਕਾਇਨਾਤ ਦੇ ਪੈਦਾ ਹੋਣ ਦਾ ਸਵਾਬ ਬਣ ਕੇ ਆ ਰਹੇ। ਜੋੜੀ ਟੁਰੀ ਤੇ ਬਾਬਾ ਜੀ ਸਰਦਾਰੇ ਮੱਕਾ ਹਜ਼ੂਰ ਦੇ ਦਾਦਾ ਜਾਨ ਸਿੱਧੇ ਨਾ ਹਜ਼ਰਤ ਅਬਦੁੱਲਾ ਨੂੰ ਤੇ ਸੈਯਦਾ ਆਮਿਨਾ ਨੂੰ, ਦੋਵਾਂ ਮੀਆਂ ਬੀਵੀ ਨੂੰ ਲੈ ਕੇ ਤੇ ਕਾਬੇ ਦੇ ਵਿੱਚ ਆ ਗਏ। ਕਿੱਥੇ ਆਏ ਹੈਗੇ ਉਹ? ਕਿੱਥੇ ਆਏ? ਕਾਬੇ ਵਿੱਚ ਆਏ। ਕਾਬੇ ਵਿੱਚ ਆਏ, ਆ ਕੇ ਕਾਬੇ ਦਾ ਤਵਾਫ ਕਰਾਇਆ। ਦੋਵਾਂ ਨੇ ਤਵਾਫ ਕੀਤਾ, ਸੀਰਤ ਦੀਆਂ ਕਿਤਾਬਾਂ ਉਠਾ ਕੇ ਦੇਖ, ਕਾਬੇ ਦੇ ਵਿੱਚ ਖਲੋ ਕੇ ਦੋਵਾਂ ਨੇ 100 ਮਰਤਬਾ ਦਰੂਦ ਹਜ਼ਰਤ ਅਬਦੁੱਲਾ ਨੇ ਪੜਿਆ, 100 ਮਰਤਬਾ ਦਰੂਦ ਸੈਯਦਾ ਆਮਿਨਾ ਨੇ ਪੜਿਆ। ਮਾਸਟਰ ਨਸਾਰ ਸਾਹਿਬ ਜਦੋਂ 100 ਮਰਤਬਾ ਦਰੂਦ ਹਜ਼ੂਰ ਦੇ ਅੱਬਾ ਜਾਨ ਪੜ੍ਹ ਰਹੇ ਨੇ, 100 ਮਰਤਬਾ ਦਰੂਦ ਹਜ਼ੂਰ ਦੀ ਅੰਮਾ ਜਾਨ ਪੜ੍ਹ ਰਹੀਆਂ ਨੇ, ਸੋਹਣਾ ਅਜੇ ਆਇਆ ਨਹੀਂ, ਦਰੂਦੋ ਸਲਾਮ ਪਹਿਲਾਂ ਹੀ ਪੜਵਾਏ ਜਾ ਰਹੇ ਨੇ, ਇਹ ਅੱਜ ਤੋਂ ਨਹੀਂ। ਜ਼ਰਾ ਤਵੱਜੋ ਕਰੀ, ਜਦੋਂ ਤੇਰੀ ਤੇ ਮੇਰੀ ਅੰਮਾ, ਤੇਰੇ ਤੇ ਮੇਰੇ ਬਾਬਾ ਜਾਨ ਸੈਯਦਨਾ ਆਦਮ ਅਲੈ ਸਲਾਮ ਤੇ ਅੰਮਾ ਹਵਾ ਸਲਾਮ ਅਲੈਹਾ ਤਾਂ ਜਦ ਅਦੋ ਅਕਦ ਹੋਇਆ ਤੇ ਫਰਮਾਇਆ, ਐ ਮੇਰੇ ਨਬੀ ਹੱਕ ਮਹਿਰ ਅਦਾ ਕਰੋ। ਯਾ ਅੱਲਾ, ਹੱਕ ਮਹਿਰ ਕਿਹੜੀ ਸ਼ੈ ਦਾ ਅਦਾ ਕਰਾਂ? ਫਰਮਾਇਆ 10 ਮਰਤਬਾ ਮੇਰੇ ਨਬੀ ਤੇ ਮੇਰੇ ਆਖਰੂ ਜ਼ਮਾਨ ਰਸੂਲ ਮੁਹੰਮਦੁਰ ਰਸੂਲੁੱਲਾ ਸੱਲੱਲਾਹੁ ਤਾਲਾ ਵਸੱਲਮ ਤੇ ਦਰੂਦੋ ਸਲਾਮ ਪੜੋ, ਮੇਰੇ ਮਾਹੀ ਮੇਰੇ ਮਹਿਬੂਬ ਤੇ ਦਰੂਦੋ ਸਲਾਮ ਪੜੋਗੇ ਤੁਹਾਡਾ ਹੱਕ ਮਹਿਰ ਅਦਾ ਹੋ ਜਾਏਗਾ। ਜ਼ਰਾ ਤਵੱਜੋ ਤੇ ਕਰੀ, ਉਧਰ ਵੀ ਦਰੂਦੋ ਸਲਾਮ ਪੜਾਇਆ ਜਾ ਰਿਹਾ, ਇਧਰ ਕਾਬੇ ਵਿੱਚ ਖਲੋ ਕੇ, ਕਾਬੇ ਵਿੱਚ ਖਲੋ ਕੇ ਸਾਰਾ ਜੱਗ ਦਰੂਦੋ ਸਲਾਮ ਪੜਦਾ, ਪਰ ਕਾਬਾ ਉਸ ਵੇਲੇ ਕਿੰਨਾ ਝੂਮਿਆ ਹੋਵੇਗਾ, ਕਾਬੇ ਨੂੰ ਕਿੰਨਾ ਵਜਦ ਆਇਆ ਹੋਵੇਗਾ ਦੀਵਾਨਿਓ, ਜਦੋਂ ਮੇਰੇ ਕਰੀਮ ਰਸੂਲ ਦੇ ਕਰੀਮ ਅੱਬਾ ਜਾਨ ਤੇ ਆਪ ਦੀ ਕਰੀਮ ਅੰਮਾ ਜਾਨ ਜਦੋਂ ਸਰਕਾਰ ਦੀ ਬਾਰਗਾਹ 'ਚ ਦਰੂਦੋ ਸਲਾਮ ਪੜਦੇ ਹੋਣ। ਹੈਂ, ਜ਼ਰਾ ਤਵੱਜੋ ਤੇ ਕਰੀ, ਅੱਜ ਤੇ ਹਜ਼ੂਰ ਦੇ ਮਾਪਿਆਂ ਤੇ ਕਲਮਾ ਗੋ ਇਤਰਾਜ਼ ਕਰਦਾ,
लेकिन हुजूर दे मापे सौ सौ मरतबा दोवां ने दरूदे पाक पढ़िया। किन्नी किन्नी मरतबा? और याद करोगे एहो जिहियां गल्लां तुहानूं साडे तो बाद कोई सुनाऊगा कि फिर किन्नी किन्नी मरतबा? सौ सौ मरतबा, सौ सौ मरतबा दोवां दरूदो सलाम पढ़िया। मेरे आका दे गुलामो फिर जोड़ी घर चली गई। जरा तवज्जो करी, जदों सौ सौ मरतबा दरूदो सलाम पढ़िया होवेगा, काबा बजदे जाके जरूर कहंदा होवेगा के ऐ अब्दुल्ला तुहाडा भला होवे, सैयदा आमिना तुहाडा भला होवे, जागदा काबा मैं आ, मेरे विच खलो के दुरूद पढ़न वाले हो, मुबारक होवे मुबारक होवे, जागदा काबा मैं आ, मेरा काबा तुहाडे घर तशरीफ लियाउण वाला जे।